ਜੀ ਮਹਿਮਾਨ ਆ ਗਏ ਨੇ। ਅੱਛਾ, ਮੈਂ ਜ਼ਰਾ ਦਰਵਾਜ਼ਾ ਖੋਲ ਕੇ ਆਉਂਦੀ ਹਾਂ, ਤੁਸੀਂ ਜ਼ਰਾ ਰਿਲੈਕਸ ਹੋ ਕੇ ਬੈਠੋ ਜੀ। ਅਸਲਾਮ ਅਲੈਕਮ ਚਾਚਾ ਜੀ। ਵਾਲੇਕਮ ਸਲਾਮ, ਬੈਠੋ ਪੁੱਤਰ। ਬਹਿ ਗਿਆ ਚਾਚਾ ਜੀ, ਮੈਂ ਰਿਸ਼ਤੇਪਰ ਨੂੰ ਆਇਆ ਚਾਚਾ ਜੀ, ਸੋਨੀਆ ਨੇ ਦੱਸਿਆ ਨੀ ਤੁਹਾਨੂੰ? ਪੁੱਤਰ ਤੇਰੀ ਮੰਨ ਲੈਣਾ ਹੁਣ ਮੈਂ। ਅੱਛਾ ਪੁੱਤਰ, ਹਾਂਜੀ, ਮੇਰੀਆਂ ਤਿੰਨ ਚਾਰ ਸ਼ਰਤਾਂ ਨੇ। ਦੱਸੋ ਚਾਚਾ ਜੀ, ਹੁਕਮ ਕਰੋ ਤੁਸੀਂ। ਜੇ ਉਹ ਕਬੂਲ ਕਰ ਲਓ ਤੁਸੀਂ, ਹਾਂਜੀ, ਤੇ ਫਿਰ ਮੈਂ ਆਪਣੀ ਧੀ ਦਾ ਵਿਆਹ ਤੇਰੇ ਨਾਲ ਕਰ ਦਿੰਦਾ। ਬਿਸਮਿਲ੍ਲਾ, ਹੁਕਮ ਕਰੋ ਜੀ ਚਾਚਾ ਜੀ। ਤੁਸੀਂ ਪੁੱਤਰ, ਪਹਿਲੀ ਸ਼ਰਤ ਇਹ, 50 ਤੋਲਾ ਸੋਨਾ। ਹਾਂਜੀ। 3 ਗੱਡੀਆਂ ਵੱਡੀਆਂ, ਠੀਕ ਹੈ। 4 ਕੋਠੀਆਂ ਬੈਰੀਆ ਟਾਊਨ ਵਿੱਚ, ਠੀਕ ਹੋ ਗਿਆ। 7 ਕਰੋੜ ਰੁਪਈਆ ਇਹਦੇ ਅਕਾਊਂਟ ਵਿੱਚ, ਤੁਹਾਡੀ ਕੁੜੀ ਦੇ ਵਿੱਚ। ਹਾਂਜੀ। ਅੱਛਾ ਜੀ, ਉਹ ਹੋਵੇ ਤਾਂ ਮੈਂ ਵਿਆਹ ਕਰ ਦਿੰਦਾ। ਇਹ ਸ਼ਰਤ ਕਬੂਲ ਹੈ ਤੁਹਾਨੂੰ ਚਾਚਾ ਜੀ? ਅਗਰ ਕੋਈ ਏਦਾਂ ਦਾ ਮੁੰਡਾ ਮਿਲੇ ਤਾਂ ਮੈਨੂੰ ਵੀ ਦੱਸਿਆ ਜੀ। ਕਿਉਂ ਪੁੱਤਰ? ਮੈਂ ਵੀ ਆਪਣੀ ਭੈਣ ਵਿਆਹਣੀ ਉਹਦੇ ਨਾਲ।